ਪੂਰਾ ਮੁਰਸ਼ਿਦ ਮਿਲਿਆ ਮੈਨੂੰ, ਆਣਾ ਜਾਣਾ ਮੁੱਕ ਗਿਆ, ਸਹਿਜ ਅਵਸਥਾ ਹੋਈ ਪ੍ਰਾਪਤ, ਕਸ਼ਟ ਉਠਾਣਾ ਮੁੱਕ ਗਿਆ। ਪਰ ਸਤਿਕਾਰਯੋਗ ਭੈਣ ਸਾਹਿਬ ਸਿੰਘ ਜੀ ਹੋ, ਬੜੇ ਪਿਆਰ ਨਾਲ ਬੋਲੋ, ਧੰਨਵਾਦ ਬੋਲੀਏ। ਸਤਿਗੁਰੂ ਸੰਗਤ ਆਪ ਜੀ ਦੇ ਪਵਿੱਤਰ ਪਾਵਨ ਦਰਸ਼ਨ ਕਰਕੇ, ਆਪ ਜੀ ਦੀ ਪਵਿੱਤਰ ਪਾਵਨ ਚਰਨ ਧੂੜ ਲੈ ਕੇ ਇੱਦਾਂ ਬੜਾ ਆਨੰਦਿਤ ਹੋਇਆ। ਬੜੀਆਂ ਹੀ ਖੁਸ਼ੀਆਂ, ਰਹਿਮਤਾਂ, ਆਸ਼ੀਰਵਾਦਾਂ, ਬਖਸ਼ਾਂ ਆਪ ਸੰਜਣਾ ਦੇ ਚਰਨਾਂ 'ਚ ਪ੍ਰਾਪਤ ਹੋਈਆਂ। ਪ੍ਰਸ਼ਾਸਨ ਹਰ ਵਕਤ ਹੀ ਅਰਦਾਸ ਹੈ, ਇਹ ਗਰੀਬ ਨਿਵਾਜ ਸੱਚੇ ਪਾਤਸ਼ਾਹ ਅੰਤਰਯਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ ਨਾਨਕ ਦਾਸ ਇਹੀ ਸੁੱਖ ਮੰਗੇ ਮੁਕੋ ਕਰ ਸੰਕਲ ਕੀ ਸ਼ਾਸਨ ਦਾਸ ਸੰਜਣਾ ਦੀ ਚਰਤ ਨੂੰ ਮਿਲ ਗਈ। ਆਪ ਸੰਜਣਾ ਦੇ ਬੱਚੇ ਬੱਚੇ ਦੇ ਦਾਸ ਬਣੇ ਰਹੀਏ, ਸੇਵਾਦਾਰ ਬਣੇ ਰਹੀਏ। ਧੂੜ ਨਹੀਂ ਮਿਲ ਗਈ ਸੰਤ ਜਣਾ ਦੀ, ਜੇਕਰ ਮਨ ਸਤਕਾਰ ਗਿਆਨ ਕਦੇ ਨਹੀਂ ਦਿਲ ਵਿੱਚ ਟਿਕਦਾ ਜੇ ਗੁਰ ਤੇ ਇਤਬਾਰ। ਗੁਰਬਿਨ ਹੁੰਦਾ ਗਿਆਨ ਕਦੀ ਨਹੀਂ, ਮਨ ਬਿਨ ਗਿਆਨ ਖਲੋਦਾ ਨਹੀਂ। ਕਹੇ ਅਵਤਾਰ ਪੰਜ ਪਰਣ ਨਾ ਮੰਨੀ, ਸ਼ਬਦ ਬੋਧ ਵੀ ਹੁੰਦਾ। ਇਹ ਪੰਜ ਪਰਣ ਕੀ ਨੇ, ਸ਼ਬਦ ਬੋਧ ਕੀ ਹੈ? ਜਿਸ ਦੀ ਵਸਤਰ ਉਸੇ ਦੀ ਸਮਝ ਹੈ। ਕੰਮ ਕੀ ਤਕਰਾਰ ਦਾ ਹੈ, ਤਕਰਾਰ ਬਹਿਸ ਨੂੰ ਕਹਿੰਦੇ। ਬਹਿਸ ਨਹੀਂ ਕਰਨੀ, ਮੰਨਣਾ। ਮੰਨੀਏ ਜੇਕਰ ਬਚਨ ਗੁਰੂ ਦਾ, ਉਸਤਤ ਗੋਦੀ ਹੋਵੇਗੀ। ਆਪੇ ਸਿਮਰ ਨੂੰ ਹੋਵੇਗਾ ਤੇ ਦੁਰਮਤ ਦੂਰ ਖਲੋਵੇ। ਜਿਨ ਬਚਨ ਗੁਰੂ ਦਾ ਮੰਨਿਆ ਉਹਨਾਂ ਨੂੰ ਖੁਸ਼ੀਆਂ ਚੜੀਆਂ। ਹੱਥ ਮਲ ਮਲ ਕੇ ਪੁੱਛਤਾਉਣ ਦੀਆਂ ਹੜੀਆਂ ਵਿੱਚ ਜਿਹੜੀਆਂ ਹੜੀਆਂ ਨੇ। ਸਾਧ ਸੰਗਤ ਕਿਹੜਾ ਜਪੀ ਸਾਹਿਬ ਪੜੋ, ਚਾਰ ਪੌੜੀਆਂ ਮੰਨੀਆਂ ਦੀਆਂ ਆਉਂਦੀਆਂ, ਚਾਰ ਪੌੜੀਆਂ ਸੁਣੀਆਂ ਦੀਆਂ ਆਉਂਦੀਆਂ। ਮੰਨੇ ਮਗ ਨਾ ਚੱਲੇ ਪੰਥ, ਜਿਹੜਾ ਇਹਨੂੰ ਮੰਨ ਲੈਂਦਾ ਕੀ ਮੰਨ ਲੈਂਦਾ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਏਕੋ ਸਿਮਰੋ ਨਾਨਕਾ। ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਏ। ਜੋ ਜੰਮੇ ਤੇ ਮਰ ਜਾਏ, ਥਾਪਿਆ ਨਾ ਜਾਏ। ਸਾਸਨ ਥਾਪਿਆ ਕੀ ਹੁੰਦਾ? ਕਿਸੇ ਮੂਰਤੀ ਨੂੰ ਘੜ ਕੇ ਬਣਾ ਕੇ, ਸਿਮਰ ਮੰਤਰ ਪੜ੍ਹ ਕੇ, ਕਿਸੇ ਜਗ੍ਹਾ ਤੇ ਟਿਕਾ ਕੇ ਉਹਦੀ ਪੂਜਾ ਕੀਤੀ ਜਾਂਦੀ। ਇਹਨੇ ਇਹ ਫਲਾਨੀ ਜਗ੍ਹਾ ਫਲਾਨੇ ਮੰਦਰ ਇਹ ਮੂਰਤੀ ਸਥਾਪਨ ਕਰ ਜਾ ਰਿਹਾ, ਆਪ ਜੀ ਨੇ ਉੱਥੇ ਦਰਸ਼ਨ ਦੇਣੇ, ਚਰਨ ਪਾਉਣੇ। ਪਰ ਇਹਨੂੰ ਕੌਣ ਸਥਾਪਨ ਕਰ ਸਕਦਾ? ਕਰ ਸਕਦਾ? ਨਹੀਂ ਕਰ ਸਕਦਾ। ਆਪਿਆ ਨਾ ਜਾਏ, ਕੀਤਾ ਨਾ ਹੋਏ,
ਭਗਵਾਨ ਕਹਿੰਦਾ ਜਿਹੜਾ ਕਹਿੰਦਾ ਪ੍ਰੇਮ ਬਣ ਗਿਆ ਉਹ ਕਹਿੰਦਾ ਭਗਵਾਨ ਆਪੇ ਆਪ ਨਿਰੰਜਨ ਸੋਵੇ ਇਹ ਆਪਣੀ ਤਾਕਤ ਦਾ ਮਾਲਕ ਆ ਜਿਨ ਸਿਵਿਆ ਤਿਨ ਪਾਇਆ ਮਨ ਨਾਨਕ ਗਾਵੀਏ ਗੁਣੀ ਮਿਦਾਨ ਜਿਹੜਾ ਜੀ ਸੇਵਨਾ ਕਰਦਾ ਰਤਨਾ ਕਰਦਾ ਭਗਤੀ ਕਰਦਾ ਤੂੰ ਮਾਂ ਮਿਲਦਾ ਇਹਦਾ ਗੁਣਾਂ ਦਾ ਖਜ਼ਾਨਾ ਹੈ ਤੂੰ ਗਾਉਣਾ ਸੁਣਨਾ ਗਾਵੀਏ ਸੁਣੀਏ ਮਨ ਰੱਖੀਏ ਭਾਵ ਗਾਉਣਾ ਵੀ ਹੈ ਸੁਣਨਾ ਵੀ ਹੈ ਮਨ ਵਿੱਚ ਪਿਆਰ ਵੀ ਰੱਖਣਾ ਤੇ ਫਿਰ ਕੀ ਹੋਏਗਾ ਦੁੱਖ ਪਰ ਹਰ ਸੁੱਖ ਕਰ ਲੈ ਜਾਏ ਉਹ ਦੁੱਖ ਤੇਰਾ ਖੜਾ ਕਰ ਦੇਣਗੇ ਸੁੱਖਾਂ ਦੇ ਵਿੱਚ ਵਾਸ ਹੋ ਜਾਏ ਸਾਸਕ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਥਾਪਿਆ ਨਾ ਜਾਏ ਸ਼ਹਿਨਸ਼ਾਹ ਜੀ ਕਹਿੰਦੇ ਆ ਇਸ ਘੜੀ ਇਹ ਘਾੜ ਤੇ ਕਿੰਨੇ ਘੜਿਆ ਕੌਣ ਬਣਾਉਣ ਵਾਲਾ ਏ ਆਪੇ ਆਪੇ ਸਭ ਕੁਝ ਆਪੇ ਹਰ ਇੱਕ ਸ਼ੈ ਤੂੰ ਬਾਲਾ ਬਾਲਾ ਪਿਆਰਾ ਕਦ ਤੇ ਬੁੱਤ ਨਹੀਂ ਇਹਦਾ ਕੋਈ ਵੇਖੋ 5 ਫੁੱਟ 6 ਫੁੱਟ 7 ਫੁੱਟ ਤਾਂ ਵੇਖੀ ਜਾ ਕਦ ਤੇ ਬੁੱਤ ਨਹੀਂ ਇਹਦਾ ਕੋਈ ਨਾ ਗੋਰਾ ਨਾ ਕਾਲਾ ਮੇਰਾ ਨਸ਼ਾਏ ਜਾਤ ਖੁਦਾ ਦੀ ਅਜਲੀ ਮੈਂ ਦਾ ਪਿਆਲਾ ਅਜਲੀ ਅੰਮ੍ਰਿਤ ਨੂੰ ਕਹਿੰਦੇ ਆ ਇਹ ਅੰਮ੍ਰਿਤ ਦਾ ਪਿਆਲਾ ਹੈ ਅਵਤਾਰ ਗੁਰੂ ਹੱਥ ਕੁੰਜੀ ਇਹਦੀ ਕੁੰਜੀ ਕਿਹਦੇ ਕੋਲ ਹੈ ਚਾਬੀ ਕਿਹਦੇ ਕੋਲ ਹੈ ਕਹੇ ਅਵਤਾਰ ਗੁਰੂ ਹੱਥ ਕੁੰਜੀ ਇਸੇ ਦਿੱਤਾ ਤਾਲਾ ਏ ਲੈ ਕੁੰਜੀ ਜੋ ਤਾਲਾ ਖੋਲੇ ਉਹ ਬਿਰਲਾ ਕਿਸਮਤ ਵਾ ਤੁਸੀਂ ਕਿਸਮਤ ਵਾਲੇ ਹੋ ਕਿਸਮਤ ਕੀ ਹੁੰਦੀ ਹੈ ਜੇ ਤੇ ਸਾਸਨ ਗੁਰੂ ਦੀ ਮੱਤ ਲੈ ਲਈ ਹੈ ਕਿਸਮਤ ਜਾਗ ਪਈ ਹੈ ਜੇ ਗੁਰੂ ਦੀ ਮੱਤ ਨੂੰ ਸਮਝਿਆ ਨਹੀਂ ਹੈ ਤੇ ਕਿਸਮਤ ਸੌ ਗਈ ਗੁਰ ਕੀ ਮੱਤ ਇਹਨੂੰ ਨਿਆਣਾ ਕਿਹਾ ਨਿਆਣਾ ਬੱਚਾ ਗੁਰ ਕੀ ਮੱਤ ਤੋਂ ਨਿਆਣੇ ਭਗਤ ਬਿਨਾ ਡੁੱਬੇ ਸਿਆਣੇ ਬੜੇ ਸਿਆਣੇ ਸਿਆਣੇ ਲੋਕ ਭਗਤੀ ਤੋਂ ਬਗੈਰ ਡੁੱਬ ਜਾਂਦੇ ਹਰ ਕੀ ਭਗਤ ਕਰੋ ਮਨ ਮੀਤ ਇਹ ਮਨ ਮਿੱਤਰ ਤੇ ਮਨ ਹੀ ਰਹਿ ਗਿਆ ਜੇ ਤੇ ਸਾਸਨ ਗੁਰੂ ਦੇ ਚਰਨਾਂ ਚ ਲੱਗ ਗਿਆ ਤੇ ਮਿੱਤਰ ਹੋ ਗਿਆ ਜੇ ਬੇਮੁਖ ਹੋ ਗਿਆ ਤੇ ਰਹਿ ਗਿਆ ਬੇਮੁਖ ਹੋਏ ਰਾਮ ਤੇ ਲਖਣ ਜਨਮ ਵਿਜੋਗ ਕਿੰਨੇ ਕੌੜੇ ਹੋਏ ਗਏ ਜਿੱਤੇ ਮਾਇਆ ਭੋਗ ਇੱਕ ਖਿਮੇ ਚ ਕੌੜੇ ਹੋ ਗਏ ਵਿੱਚ ਨਾ ਕੋਈ ਕਰ ਸਕੇ ਕਿਸ ਦੇ ਕੀਤਾ ਕਸ਼ੂ ਨਾ ਹੋਏ ਲਿਖਿਆ ਤੁਰ ਸੰਜੋਗ ਬੁੱਢ ਬਾਕੀ ਤੇਰਾ ਪ੍ਰਭ ਮਿਲੇ ਉਤਰੇ ਸਾਧੂ ਯੋਗ ਨਾਨਕ ਕੋ ਪ੍ਰਭ ਰੱਖ ਲੇ ਮੇਰੇ ਸਾਹਿਬ ਬੰਦੀ ਮੌਤ ਮੇਰੇ ਬੰਦੀਆਂ ਕੱਢਣ ਵਾਲੇ ਦਾਦਾ ਤੂੰ ਮੇਰੇ ਵੀ ਰਾਜ ਰੱਖਣੀ ਹੁਣ ਇਹ ਬੱਚੇ ਸ਼ਬਦ ਬੋਲਦੇ ਸੀ ਕਿ ਸਾਨੂੰ ਤੇ ਨਿਭਾਉਣੀ ਨਹੀਂ ਆਉਂਦੀ ਸੱਚੇ ਪਾਤਸ਼ਾਹ ਤੂੰ ਆਪ ਹੀ ਬੁਲਾ ਆਪਣਾ ਲਾਇਆ ਪਿਆਰ ਮਨ ਲੱਗੀ ਰੱਬ ਲਾਵੇ ਤਾਂ ਬੁਝਿਆ ਹੋਇਆ ਦੀਵਾ ਜੇ ਕਰ ਗੁਰੂ ਚ ਗਾਵੇ ਜਗਦਾ ਸਤਿਗੁਰ ਵਾਜੂ ਪਾਪੀ ਬੰਦੇ ਨੂੰ ਨਾ ਕੋਈ ਪਰਵਾਨ ਕਰੇ ਉਹ ਮਨ ਦੀ ਹੰਜਤਾ ਲੈ ਕੇ ਸਤਿਗੁਰ
अनगिनत एहसान करे कहे अवतार ज्ञान दी बख्शिश जब तिकर हो जाती नहीं जीवन मकसद दी बंदे नू समझ कदी भी आती इतने भी यही बतलाया ना पूरा मुर्शिद मिलया मैं पूरा पूरा प्रभ अगा दिया पूरा जगका नाऊ नानक पूरा पाया पूरे के गुण गाओ पूरा मुर्शिद मिलया मैनू ते की होया आना जाना मुक गया माई मेरा आवन जान रहे हो तप तकड़ा बुझ गया गुरु शीतल नाम दिया गुरु ने ठंड पा के रख ठंड पाई पर पूरे सुख उपने वाजे आनंद दुखा ने मुंह फेर लिया बोल दुखा ने मुंह फेर लिया सुखा मैनू घेर लिया नहीं कोई दिसदा होर किनारा केवल तेरा एक सहारा मेरे मन जा सतगुर जन्म मरण दा संसार सतगुर मैनू जरनी लाया परम भुलेखा सत गवाया चिंता दिल दी हो गई दूर नूर नूर आएगा साथ ही सिंगर करना बंदे मेरे पेपर नूर साथ ही संगत कर ले बंदे दुख तलिंतर दूर साथ ही संगत करना बंदे कायम दिल दा पारा रहे साध दी संगत कर ले बंदे मन माए है अवारा कुंभे बद्दा जल रहे जग बिन को मुना होए ज्ञान का बद्दा मन रहे गुर बिन ज्ञान ना हो भाई रे गुर बिन ज्ञान ना होए इंसान तन कुम तो बगैर ज्ञान नहीं हो ऊंचो ब्रह्मे नाल ते वेद व्यासे कोए ब्रह्मा नु पूछ लो नाथ मुनि नु पूछ लो वेद व्यास ऋषि नु पूछ लो गुरु बिना गत नहीं ते क्या बना शासन साडे नाल साडे हेड टीचर मास्टर कमजी सिंह ने नाटक एक स्कूल च पढ़ा कोई ना कोई शासन समा मिलना कोई गुरु की गल ज्ञान की गल साध संगत की गल सेवा संबंध की गल एक दिन कहना भाई साहब जी मैनू एक ना लाइब्रेरी जो किताब बनी है उन्होंने लिखा गुरु बिना गत नहीं दे शाह बिना पर गल बिल्कुल ठीक है गुरु तो बगैर मुक्ति नहीं होनी गति नहीं होनी तो शाह कहना मेरा शाह मेरा बड़ा पर्दा ठके ना कहना मैं की कहना शनिवार शनिवार का दिन रखा क्योंकि अद्धी छुट्टी सारी उतो आदमी बह जाए सतसंग चार महीने साढ़े न तुरै तीन चार महीने एक दिन स्टेज की निगाह पे महापुरशा के नाल मास्टर परमजीत सिंह जी आए तो साध संगत आशीर्वाद देने साध संग जब तक बंदे ज्ञान नहीं गया तो संगत नहीं बोल सकता कहना गुरुवाले की कृपा बड़ी कृपा तो कहना पहले पहले तेरे बंद साध संत मास्टर परमजीत सिंह मैट्रिक पास जेपीडी पास ज्ञानी पास संगत मैं अगे आके खलो गया पर गल नहीं करनी आई संगत का भोग पिया
ਕਹਿੰਦਾ ਭਾਈ ਸਾਹਿਬ ਜੀ ਮੈਨੂੰ ਅੱਜ ਗੱਲ ਹੀ ਨਹੀਂ ਕਰਨੀ ਹੈ, ਅਸੀਂ ਕਹਿੰਦਾ ਵੀ ਗੱਲ ਤਾਂ ਹੀ ਕਰਨੀ ਹੈ ਉਹ ਵੀ ਜੇ ਤੂੰ ਗਿਆਨ ਲਵੇ। ਕਹਿੰਦਾ ਮੈਂ ਤੁਹਾਡੇ ਕੋਲੋਂ ਗਿਆਨ ਨਹੀਂ ਲੈਣਾ। ਅੱਛਾ ਸਾਡੇ ਕੋਲੋਂ ਨਹੀਂ ਗਿਆਨ ਲੈਣਾ? ਕਹਿੰਦਾ ਨਹੀਂ ਤੁਹਾਡੇ ਕੋਲੋਂ ਨਹੀਂ ਗਿਆਨ ਲੈਣਾ, ਅਸੀਂ ਤੁਹਾਡੇ ਪਾਪਾ ਜੀ ਕੋਲ ਦਿੱਲੀ ਹੋ ਜਾ ਕੇ ਗਿਆਨ ਲਓ। ਜਦੋਂ ਸਾਹਿਬ ਸਿੰਘ ਅੰਦਰ ਇੱਛਾ ਪ੍ਰਗਟ ਪਾਂਗ ਜਾਗਦੀ ਹੈ ਨਾ, ਜਦ ਤੱਕ ਇਹਨੂੰ ਮਿਲੇ ਨਾ ਫਿਰ ਠੰਡ ਨਹੀਂ ਪਈ। ਅਸੀਂ ਇੱਥੋਂ ਜੰਡਿਆਲੇ ਭਵਨ ਤੋਂ ਗਹਿਰੀ ਮੰਡੀ ਤੋਂ ਚੱਲਦੇ ਹਾਂ ਸੰਗਤਦੀਪ ਸਿੰਘ ਜੀ ਦੇ ਚੰਨਾਂ 'ਚ, ਸਾਹਿਬ ਸਿੰਘ ਨੇ ਟਰੱਕ 'ਤੇ ਬੈਠ ਕੇ ਕਹਿ ਦਿੱਤੀ ਆਹ ਗਿਆਨ ਬਖਸ਼ ਦੀ ਰਹਿਮਤ ਬਾਅਦ ਹੁੰਦੀ ਆ, ਸੰਗਤਾਂ ਵਿੱਚ ਹੀ ਕੋਈ ਗਿਆਨ ਪ੍ਰਚਾਰ ਪਾਉਣਾ ਤੇ ਸਾਹਿਬ ਸਿੰਘ ਕਾਫ਼ੀ ਰੂਹਾਂ 'ਚ ਗੈਰ ਚੁੱਕੀਆਂ ਹੁੰਦੀਆਂ ਰਣ ਗਿਆਨ ਹੋ ਜਾਣ। ਪਰ ਸੰਗਤਦੀਪ ਸਿੰਘ ਜੀ ਗਹਿਰੀ ਮੰਡੀ ਵਾਲੇ ਗਿਆਨ ਪ੍ਰਚਾਰ ਤੁਰਿਆ ਇੱਕ ਪ੍ਰਸ਼ਾਦ ਜੀ ਸਾਡੇ ਸਤਿਗੁਰੂ ਸਰੂਪ ਆ, ਉਹ ਕਹਿੰਦਾ ਉਹ ਤੇਰਾ ਭਲਾ ਜੇ ਹੋਏ ਤੇਰਾ ਭਲਾ ਹੋ ਜੇ ਕੋਈ ਸਤਿਗੁਰ ਦਾ ਸਰੂਪ ਹੁੰਦਾ ਹੁੰਦਾ ਤੈਨੂੰ ਸਾਰਾ ਚਾਨਣ ਹੋ ਜਾਏਗਾ ਗਿਆਨ ਦੀ ਬਖਸ਼ਿਸ਼ ਹੋ ਜਾਏਗੀ ਤੇ ਹੱਥ ਜੋੜ ਕੇ ਬਹਿ ਜਾ। ਹੁਣ ਇਹ ਨਾ ਕਿ ਉੱਥੋਂ ਬਿਨਾਂ ਦਿੱਲੀ ਨੂੰ ਗਿਆਨ ਲੈਣਾ ਤੋੜ ਲਾ ਕੇ ਵੀ ਕੋਈ ਗੱਲ ਨਹੀਂ, ਆਪਾਂ ਉੱਥੇ ਰੋਮਨ ਸੁਣ ਜਾ ਕੇ ਲੈ ਲਾਂਗੇ ਹੱਥ ਜੋੜ ਕੇ ਬਹਿ ਜਾ। ਸਾਸਤ ਕਾਫੀ ਰੂਹਾਂ ਜੇ ਗਿਆਨ ਲੈਣ ਵਾਸਤੇ ਆਈਆਂ ਨੇ, ਸਾਸਤ ਉਹ ਵੀ ਬੈਠ ਗਿਆ, ਅਸੀਂ ਜਿੱਥੇ ਜੁੜੇ ਨੇ ਉੱਥੇ ਹੀ ਤੇ ਅਸੀਂ ਵੀ ਉੱਥੇ ਸਾਸਤ ਖਿੱਚੇ ਹੋ ਕੇ ਅਸੀਂ ਬੈਠ। ਜਦੋਂ ਇਹ ਇਸ਼ਾਰਾ ਮਿਲਿਆ ਸਾਡੇ ਕੋਲ ਉੱਠ ਕੇ ਆਇਆ, ਕਹਿੰਦਾ ਭਾਈ ਸਾਹਿਬ ਜੀ ਜੇ ਇੰਨੀ ਕੀ ਗੱਲ ਹੈ ਤਾਂ ਮੈਂ ਉੱਥੇ ਦੱਸ ਦੇਣੀ। ਇੰਨੀ ਕੀ ਜਿੰਨੀ ਗੱਲ ਗੁਰੂ ਸਮਝਾਈਏ ਏਡੀ ਵੱਡੀ ਗੱਲ ਦੀ ਸਮਝ ਆਉਣਿਆ ਇਹਦੀ ਸਮਝ ਨਹੀਂ ਆਉਂਦੀ, ਸਾਰੀ ਸਰੀਰ ਮਨ ਲੰਘ ਜਾਂਦੀ। ਸਮਝ ਆਉਂਦੀ ਤੇ ਸਮਝਾਉਂਦੀ ਹੈ, ਇੱਕ ਭਾਗ ਬੰਦੇ ਨੂੰ ਲਾਉਂਦੀ ਏ, ਕੀ ਕਰੀਏ ਬੇਸਮਝੀ ਨੂੰ ਸਮਝ। ਸਮਝ ਮਿਲੀ ਸੀ ਸੰਗਣ ਦੇ ਲਈ, ਮਿਲੀ ਤੇ ਹੀ ਆਪਣੇ ਆਪ ਨੂੰ ਸਮਝਾਉਣ ਲਈ, ਪਰ ਲੱਗ ਪਈ ਸਮਝਾਉਣ ਫਿਰ ਉਲਟੀ ਹੋ ਗਈ। ਅਵਰ ਉਪਦੇਸ਼ ਆਪ ਨਾ ਕਰੇ ਤੇ ਫਿਰ ਆਵਤ ਜਾਵਤ ਜਨਮੇ ਮਰੇ, ਜਿਸ ਕੇ ਅੰਤਰ ਵਸੇ ਨਿਰੰਕਾਰ ਤੇ ਜਿਹਦੇ ਹਿਰਦੇ ਵਿੱਚ ਆਪ ਵਸ ਜਾਂਦਾ ਤਿਸ ਕੀ ਸਿੱਖ ਤਰੇ ਸੰਸਾਰ, ਉਹਦੀ ਸਿੱਖਿਆ ਦੇ ਨਾਲ ਸੰਸਾਰ ਤੋਂ ਤਰ ਜਾਂਦਾ ਹੈ, ਲੋਕ ਵੀ ਸੁਖੀ ਹੋ ਜਾਂਦਾ ਪਰ ਲੋਕ ਵੀ ਸਹਿਲਾ ਜਾਂਦਾ। ਅੱਗੇ ਕਿਸ ਤਰ੍ਹਾਂ ਬਚਣਾ ਹੈ ਜੀ? ਰੂ ਰਾਣੀ ਰੱਬ ਰਾਜਾ ਪਾਇਆ ਤੇ ਕੁਰਲਾਣਾ ਮੁੱਕ ਗਿਆ, ਇਹ ਇੱਕ ਸਬਕ ਸਿਖਾਇਆ ਸਤਿਗੁਰੂ ਪੜ੍ਹਨ ਪੜਾਣਾ ਮੁੱਕ ਗਿਆ। ਸਾਧ ਸੰਗਤ ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਪੁਇੰਗਮ ਸਾਧੇ ਜੋੜੀ ਕਰਮ, ਪੰਚ ਜਨਾ ਸੋ ਸੰਗ ਨ ਛੁਟਕਿਓ ਅਦਕ ਅਹਿਮ ਬੁੱਧ ਪਾਦੇ, ਪਿਆਰੇ ਇਨ ਵਿੱਚ ਮਿਲਣ ਨਾ ਜਾਈ। ਇਨਸਾਨ ਤੈਨੂੰ ਇਹ ਵਿੱਚ ਜਨਾ ਨਹੀਂ ਮਿਲਣਾ, ਮੈਂ ਕੀਏ ਕਰਮਾਂ ਨੇ ਕਾਲ, ਮੈਂ ਇਹ ਕਰਮ ਕਰਕੇ ਵੇਖ ਲੈ। ਹਾਰ ਪਰਿਓ ਸਵਾਮੀ ਕੇ ਦੁਆਰੇ ਤੇ ਦੀਜੇ ਬੁੱਧ ਵਿਵੇਕਾ, ਇਹ ਜਿਹੜੀ ਵਿਵੇਕ ਬੁੱਧੀ ਆ ਗਿਆਨ ਆ, ਗਿਆਨ ਅੰਜਨ ਗੁਰ ਦੀ ਆ, ਗੁਰੂ ਗਿਆਨ ਬਖਸ਼ਦਾ ਅਗਿਆਨ ਅੰਧੇਰ ਵਿਨਾਸ਼। ਹੁਣ ਕਦੇ ਤੁਸੀਂ ਐਂ ਕੀਤਾ ਉਹ ਸੱਚੇ ਪਾਤਸ਼ਾਹ ਨੇ ਦੱਸ ਦਿੱਤਾ ਕਿ ਮਾਇਆ ਕਿਹੜੀ ਨਿਰੰਕਾਰ ਕਿਹੜਾ, ਉੱਪਰ ਬੰਦੇ ਵੇਖ ਜਰਾ ਸੂਰਜ ਚੰਨ ਚਮਕ ਇਹਨਾਂ ਦੀ ਮਿਟ ਜਾਣੇ ਸਾਰੇ ਨੇ, ਹੇਠਾਂ ਵੇਖ ਜਿਮੀਆਂ ਵਪਾਰੀ ਇਹਨਾਂ ਦਾ ਇੱਕ ਦਿਨ ਇਹਨੇ ਨੀਨੇ ਰਹਿਣਾ, ਜਿਸਦਾ ਜੋ ਸੰਸਾਰ ਵਾਯੂ ਜੀਵ ਆਕਾਸ਼ ਚੱਲਦੇ ਸੂਚਮ ਰੂਪ ਹੈ, ਉਹ ਸਦਾ ਲਈਏ ਮਿਟ ਜਾਣਾ ਹੈ ਜੋੜ ਕੇ ਜੁੜਿਆ। ਇਹ ਨੌ ਚੀਜ਼ਾਂ ਦ੍ਰਿਸ਼ਮਾਨ ਨੇ, ਦ੍ਰਿਸ਼ਮਾਨ ਨੇ ਸਗਮ ਮਥੈਨਾ, ਸੂਰਜ ਚੰਨ ਤਾਰੇ ਨਹੀਂ ਰਹਿਣਗੇ, ਧਰਤੀ ਪੱਗ ਅੱਗ ਪਾਣੀ ਨਹੀਂ ਰਵੇਗੀ, ਵਾਯੂ ਜੀਵ ਆਕਾਸ਼ ਵਿੱਚੋਂ ਕੱਢ ਦਿਓ ਤੇ ਬਾਕੀ ਕੀ ਬਚਿਆ। ਥੋੜਾ ਥੋੜਾ ਤੁਸੀਂ ਵੀ ਹੱਥ ਹਿਲਾ ਦਿਓ, ਪੱਕਿਆਂ ਦੇ ਸੰਗ ਮਿਲ ਕੇ ਬੈਠੋ, ਕੱਚਿਆਂ ਦੇ ਸੰਗ ਮਿਲੋ ਨਾ। ਕੋਈ ਗੱਲ ਆਵੇ ਕੋਈ ਰੱਬ ਜਦ ਤੁਸੀਂ ਮੰਨਣ ਦਾ ਜੀ, ਪੱਕਿਆਂ ਦੇ ਸੰਗ ਮਿਲ ਕੇ ਬੈਠੋ, ਕੱਚਿਆਂ ਦੇ ਸੰਗ ਮਿਲੋ ਨਾ। ਲੋਕੀ ਲੱਖ
ਭਲੇਖੇ ਪਾਵਣ ਆਪਣੀ ਆਤੋਂ ਸੋਚੋ ਸਮਝੋ ਤੇ ਫਿਰ ਮੰਨੋ ਮੰਨ ਕੇ ਤੇ ਫਿਰ ਬੋਲੋ ਕਹਿ ਉਤਾਰ ਸੱਚ ਨੂੰ ਪਾ ਕੇ ਫਿਰ ਜ਼ਿੰਦਗੀ ਬੋਲੋ ਨਾ ਅੱਗੇ ਕਿਸ ਤਰ੍ਹਾਂ ਬਚਣਾ ਹੈ ਜੀ ਆਤਮ ਨੂੰ ਪਰਮਾਤਮਾ ਮਿਲਿਆ ਦੁੱਖ ਦੂਰ ਹੋਏ ਸੰਤਾਪ ਗਏ ਕਹੇ ਅਵਤਾਰ ਗੁਰੂ ਦੀ ਕਿਰਪਾ ਸ਼ਿਨ ਵਿੱਚ ਹੋ ਲਾਗ ਗਏ ਆਤਮ ਨੂੰ ਪਰਮਾਤਮ ਮਿਲਿਆ ਜਿਸ ਜੋਤ ਦੀ ਉਸ ਜੋਤ ਨੂੰ ਜਾਣਦੇ ਸਹੀ ਉਹ ਜਿਸ ਦੀਆਂ ਦਿੱਤੀਆਂ ਦਾਤਾਂ ਵਰਤੇ ਦਾਤੇ ਨੂੰ ਮਾਲਕ ਖੋਲੇ ਰੇਕੇ ਬੰਦੇ ਜੋ ਕੁਝ ਵੀ ਕੰਮ ਕਰਦਾ ਉਹ ਸਭ ਹਰਾਮ ਹੈ ਯਾਦ ਰੱਖੀ ਤੂੰ ਪੈਣਾ ਤੈਨੂੰ ਜੇ ਸਾਧੂ ਦੀ ਸ਼ਰਨ ਆਇਓ ਤੇ ਦਰ ਦਰ ਧੱਕੇ ਆਏਗਾ ਕਹਿ ਉਤਾਰ ਗਿਆਨ ਦੇ ਬਾਜੋ ਚੌਰਾਸੀ ਵਿੱਚ ਜੰਮਦਾ ਰਹਿ ਮਰਦਾ ਰਹਿ ਜੰਮ ਜਾਂ ਮਰੇ ਮਰੇ ਕੁਲ ਜੰਮੇ ਬਹੁਤ ਸਜਾਏ ਪੈਰਾਂ ਦੇ ਕਲੰਬੇ ਕਰਨ ਕਰੀਮ ਨਾ ਜਾਤੋ ਕਰਤਾ ਤਿਲ ਪੀੜੇ ਜੋ ਕਹਾਣੀਆਂ ਜਿੱਥੋਂ ਤਿਲਾਂ ਦੀ ਕਹਾਣੀ ਕੱਢੀ ਜਾਂਦੀ ਆ ਫੋਗ ਵੱਖ ਖਲ ਵੱਖ ਹੋ ਜਾਂਦੀ ਤਿਲ ਵੱਖ ਹੋ ਜਾਂਦਾ ਖੁਸ਼ ਖੁਸ਼ ਨੂੰ ਗਾਵਸਤ ਪਰ ਆਈ ਕਿਤੇ ਪਗਾਨੀ ਵਸਤ ਲੱਭ ਜਾਏ ਨਾ ਪਹਿਲਾਂ ਤਾਂ ਵੇਹਦਾ ਵੀ ਮੈਨੂੰ ਕੋਈ ਵੇਹਦਾ ਤਾਂ ਨੀ ਚੁੱਕਣ ਲੱਗਾ ਇਵੇਂ ਦਾ ਖੁਸ਼ ਖੁਸ਼ ਨੂੰ ਗਾਵਸਤ ਪਰ ਆਈ ਵੇਖੇ ਸੁਣੇ ਤੇਰੇ ਨਾਲ ਉਹ ਖੁਦਾ ਤਾਂ ਤੈਨੂੰ ਵੇਖ ਰਿਹਾ ਦੁਨੀਆ ਲੱਭ ਪਾਇਆ ਖਾ ਤੇ ਅੰਦਰ ਅਗਲੀ ਗੱਲ ਨਾ ਜਾਣੀ ਔਰ ਤੈਨੂੰ ਅਗਲੀ ਗੱਲ ਦਾ ਪਤਾ ਹੀ ਨਹੀਂ ਹੋਏ ਧਰਮ ਰਾਜ ਦਾ ਲੇਖਾ ਮੰਗੇ ਕਿਆ ਮੁੱਖ ਲੇਖੇ ਰਾਮ ਸਿਮਰ ਪਛਤਾਏਗਾ ਪਾਪੀ ਜੀਰਾ ਲੋਭ ਕਰਤ ਹੈ ਆਜ ਕਾਲ ਉੱਠ ਜਾਏਗਾ ਲਾਲਚ ਲਾਗੇ ਜਨਮ ਗਵਾਇਆ ਤੇ ਮਾਇਆ ਧਰਮ ਭੁਲਾਏਗਾ ਉਹ ਧਨ ਜੋਵਨ ਕਾ ਗਰਵ ਨਾ ਕੀਜੇ ਕਾਗਜ ਜੋ ਬਲ ਜਾਏਗਾ ਧਰਮ ਰਾਜ ਜਬ ਲੇਖਾ ਮੰਗੇ ਕਿਆ ਮੁੱਖ ਲੇਖੇ ਸਮਾਜ ਅੱਜ ਨਹੀਂ ਦੇ ਰਿਹਾ ਅਰਦਾਸ ਕਰੀਏ ਹੱਥ ਜੋੜੋ ਤੁਸੀਂ ਨੰਕਾਰ ਮੈਂ ਤੇਰੀ ਸ਼ਰਨਾ ਮੈਨੂੰ ਬਖਸ਼ ਤੀ ਲੋਕ ਨਵਖੰਡ ਮੈਂ ਗੁਰਸੇ ਬੜਾ ਨਾ ਕੋਏ ਕਰਤਾ ਕਰੇ ਨਾ ਕਰ ਸਕੇ ਗੁਰੂ ਕਰੇ ਸੋ ਇਹਦਾ ਤਾਰ ਸੱਚੇ ਪਾਤਸ਼ਾਹ ਪਰਮ ਪੂਜੇ ਸਤਿ ਮਾਤਾ ਜੀਓ ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਸਤਿਪਾਤ ਸਾਹ ਸੰਗਤ ਵੱਲੋਂ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਹੈ ਕਿ ਤੂੰ ਮਾਲਕ ਤੂੰ ਖਾਲਕ ਮੇਰਾ ਤੁਧ ਅੱਗੇ ਅਰਦਾਸ ਕਰਾਂ ਤਨ ਮਨ ਧਨ ਸਭ ਤੇਰੀ ਮਾਇਆ ਪੇਸ਼ਨਾ ਸਾਰੀ ਅਰਦਾਸ ਕਰਾਂ ਤੁਹੀਓ ਮਾਤ ਪਿਤਾ ਹੈ ਸਭ ਦਾ ਬੱਚੇ ਪਾਲੇ ਤੇਰੇ ਨੇ ਤੇਰੀ ਨਜ਼ਰ ਸਵੱਲੀ ਹੋਵੇ ਘਰ ਸੁਖਾਲੇ ਡੇਰੇ ਨੇ ਇਹਨਾਂ ਬੱਚਿਆਂ ਨੂੰ ਤੰਦਰੁਸਤੀ ਦੇ ਨਾਮ ਦਾਨ ਦਿਓ ਸੇਵਾ ਦਿਓ ਸਿਮਰਨ ਦਿਓ ਸਤਸੰਗ ਦਿਓ ਜੋ ਸੁਣੇ ਸੁਣੇ ਕਾਰੋਬਾਰ ਬਖਸ਼ਿਆ ਕਾਰੋਬਾਰਾਂ 'ਚ ਬਰਕਤਾਂ ਪਾਓ ਘਰਾਂ ਵਿੱਚ ਪਿਆਰ ਦਿਓ ਇਤਫਾਕ ਦਿਓ ਸਾਰੇ ਸੁੱਖ ਦਿਓ ਇਹ ਗੁਰੂ ਗਰੀਬ ਨੂੰ ਸੱਚੇ ਪਾਤਸ਼ਾਹ ਨੇ ਮਾਣਿਆਂ ਦਾ ਮਾਣ ਗੁਰੂ ਨਿਤਾਣਿਆਂ ਦਾ ਨਿਓਟਿਆਂ ਦੀ ਨਿਗਤਿਆਂ ਦੀ ਨਿਪੱਤਿਆਂ ਦੀ ਨਿਚਰਿਆਂ ਦੀ ਨਿਆਸਰਿਆਂ ਦਾ ਆਸਰਾ ਇਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਦੇ ਜੋ ਵੀ ਅੜੇ ਫੜੇ ਕਾਰਜ ਆ ਸਾਰੇ ਰਾਸ ਕਰ ਕਾਰਜ ਉਸਦੇ ਰਾਸ ਕਰਨ ਲਈ ਆ ਕੇ ਨੇਚਰ ਇੱਕ ਸ਼੍ਰੀ ਅੰਦਰ ਭਗਤ ਦੇ ਧੋਣੇ ਸਾਰੇ ਆ ਕੇ ਜਿਸਦਾ ਜੱਗ ਵਿੱਚ ਕੋਈ ਨਾ ਮਿਲੀ ਉਸਦਾ ਮਦਦ ਸੱਚੇ ਪਾਤਸ਼ਾਹ ਇਹਨਾਂ ਦੀ ਮਨੋਕਾਮਨਾ ਪੂਰੀਆਂ ਕਰੋ ਜੇ ਕਿਸੇ ਦੇ ਘਰ ਦੁੱਧ ਨੀ ਉਹਨੂੰ ਦੁੱਧ ਦਿਓ ਜੇ ਧੀ ਨੀ ਤੇ ਧੀ ਦਿਓ ਜੇ ਪੁੱਤ ਨੀ ਤੇ ਪੁੱਤ ਦਿਓ ਤੇ ਜੇ ਕਿਸੇ ਦਾ ਕੋਈ ਰਹਿਣਾ ਰਹਿਣਾ ਕਰਜਾ ਸੱਜਾ ਤਾਂ ਉਹਦੀ ਵੀ ਫਟੀ ਕੋਈ ਦਿਓ ਨੀ ਕਮਾਰ ਦਿਓ ਕੀ ਫਰਕ ਪੈ ਨੀ ਤੇ ਫਰਕ ਪੈਣਾ ਤੇ ਜੇ ਕਿਸੇ ਦਾ ਅੜਿਆ ਫੜਿਆ ਕੇਸ ਉਹਨੂੰ ਇਸ ਤਰ੍ਹਾਂ ਕੱਢੋ ਜਿਸ ਤਰ੍ਹਾਂ ਮੱਖਣ ਦੇ ਵਾਲ ਕੱਢ ਕੇ ਪਾਸੇ ਕਰ ਜੋ ਦੁਨੀਆਂ ਦਾ ਜੇ ਕਿਸੇ ਕਿਸੇ ਦੇ ਸਾਹਸ ਪਾਇਆ ਸਾਧ ਮਨਸੂਰੀ ਗਏ ਤੇ ਲੰਮੀ ਲਾਈਨ ਲੱਗੀ ਆ ਵਿੱਚੋਂ ਕਿੰਗੇ ਦੇ ਉੱਤੇ ਸਾਧ ਕਰੋ ਤੇ ਮਾਤਾ ਜੀ ਦੇ ਚਰਨਾਂ ਜਾ ਕੇ ਤੇ ਮੇਰਾ ਵੀ ਜੇ ਕਿਸੇ ਦੇ ਸਾਹਸ ਪਾਇਆ ਤੇ ਉਹਨਾਂ ਨੇ ਮੁਕਤ ਕਰ ਦਿਓ ਤੇ ਜੋ ਦੁਨੀਆਂ ਦਾ ਸੁੱਖ ਇਹਨਾਂ ਬੱਚਿਆਂ ਦੀ ਧੋਣੀ ਪਾਓ
ਦਾਸ ਵੀ ਆ ਕੇ ਚਰਨਾਂ ਤੇ ਝੋਲੀ ਅੜ ਕੇ ਕਰਨਾ ਲਾਇਆ, ਆਪ ਵੀ ਝੋਲੀਆਂ ਕਰੋ ਤੇ ਦਾਸ ਦੀ ਵੀ ਝੋਲੀ ਭਰੋ, ਬੋਲੋ ਸੁੱਖ ਸਾਰੀ ਦੁਨੀਆਂ ਦੇ ਆ ਦਿਓ, ਸਭ ਦੀ ਝੋਲੀ ਵਿੱਚ ਆ ਦਿਓ, ਮੇਰੀ ਝੋਲੀ ਵਿੱਚ ਆ ਦਿਓ, ਮੇਰੀ ਝੋਲੀ ਵਿੱਚ ਫਿਰ ਵੀ ਮਲਾਈ ਰੱਖੋ, ਫਿਰ ਵੀ ਮਲਾਈ ਰੱਖੋ, ਸੰਤਾਂ ਦੀ ਝੋਲੀ, ਸੰਤਾਂ ਦੀ ਝੋਲੀ ਬੋਲ ਗਏ ਸਤਿਗੁਰੂ।